ਹੈਲੋ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਪੰਜਾਬੀ ਲੋਕ ਗਾਇਕ ਰੁਪਿੰਦਰ ਰਿੰਪੀ ਤੁਹਾਡੇ ਨਾਲ ਇੱਕ ਮੈਂ ਦੁਗਾਣਾ ਸ਼ੇਅਰ ਕਰਨ ਲੱਗੀ ਹਾਂ। ਤੁਸੀਂ ਇਹ ਦੱਸਣਾ ਵੀ ਇਹ ਦੁਗਾਣਾ ਕਿਹੜੇ ਸਿੰਗਰ ਦਾ ਗਾ, ਫਿਰ ਤੁਹਾਨੂੰ ਉਹਨਾਂ ਦੀ ਖਾਸੀਅਤ ਦੱਸੂਗੀ ਮੈਂ। ਸੋ ਕਿਉਂਕਿ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਗਾਇਆ, ਕਿਉਂਕਿ ਜਿਹੜੇ ਸਿੰਗਰ ਦਾ ਸੌਂਗ ਹੋਵੇ ਨਾ, ਉਸੇ ਨੂੰ ਕਹਿੰਦੇ ਜਿਸ ਕਾ ਕੰਮ ਉਸੀ ਕੋ ਸਾਜੇ, ਉਹੀ ਵਧੀਆ ਗਾ ਸਕਦਾ ਹੁੰਦਾ ਜਿਹਨੇ ਗਾਇਆ ਹੋਵੇ, ਕਰੜੀ ਮਿਹਨਤ ਕਰਕੇ ਰਿਕਾਰਡਿੰਗਾਂ ਕਰੀ ਹੁੰਦੀਆਂ। ਅਤੇ ਸੋ ਮੈਂ ਆਪਣੇ ਦੇਸੀ ਜੇ ਅੰਦਾਜ਼ 'ਚ ਦੇਸੀ ਜੇ ਪੰਜ ਤੁਹਾਡੇ ਨਾਲ ਦੁਗਾਣਾ ਸ਼ੇਅਰ ਕਰਦੀ ਹਾਂ, ਕਿਉਂਕਿ ਵੋਟਾਂ ਵੀ ਆ ਰਹੀਆਂ ਨੇ। ਸੋ ਤੁਸੀਂ ਦੱਸਣਾ ਵੀ ਕਿਹੜੇ ਸਿੰਗਰ ਨੇ ਗਾ, ਫਿਰ ਤੁਹਾਨੂੰ ਉਹਦੀ ਖਾਸੀਅਤ ਦੱਸੂਗੀ। ਵੋਟਾਂ ਸਾਰੀਆਂ ਤੈਨੂੰ ਪਾਈਆਂ ਵੇ ਝੰਡੀਆਂ ਤੇਰੇ ਨਾਂ ਦੀਆਂ ਲਾਈਆਂ, ਵੋਟਾਂ ਸਾਰੀਆਂ ਤੈਨੂੰ ਪਾਈਆਂ ਵੇ ਝੰਡੀਆਂ ਤੇਰੇ ਨਾਂ ਦੀਆਂ ਲਾਈਆਂ, ਮੋਹਰਾਂ ਠੋਕ ਠੋਕ ਕੇ ਲਾਈਆਂ, ਮੋਹਰਾਂ ਠੋਕ ਠੋਕ ਕੇ ਲਾਈਆਂ, ਤੇਰਾ ਨਿਸ਼ਾਨ ਸੀ ਕੈਂਚੀ ਦਾ, ਜਾਵੇ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ, ਜਾਵੇ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ। ਉਹ ਕਹਿੰਦਾ ਹੁੰਦਾ ਪਹਿਲਾ ਕੋਠਾ ਤੇਰਾ ਪਵਾਇਆ ਨੀ ਦੂਜਾ ਬਾਥਰੂਮ ਬਣਵਾਇਆ, ਪਹਿਲਾ ਕੋਠਾ ਤੇਰਾ ਪਵਾਇਆ ਨੀ ਦੂਜਾ ਬਾਥਰੂਮ ਬਣਵਾਇਆ, ਤੀਜਾ ਕਰਜ਼ਾ ਮਾਫ ਕਰਾਇਆ, ਤੀਜਾ ਕਰਜ਼ਾ ਮਾਫ ਕਰਾਇਆ 1,60,000 ਕੁੜੇ, ਤੀਜਾ ਕਰਜ਼ਾ ਮਾਫ ਕਰਾਇਆ 1,60,000 ਕੁੜੇ, ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ, ਤੂੰ ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ। ਫਿਰ ਉਹ ਕਹਿੰਦੀ ਹੈ ਅੱਠਾਂ ਵੋਟਾਂ ਵਿੱਚੋਂ ਸਾਡੀ ਇੱਕ ਗਈ ਨਾ ਪਾਸੇ ਵੇ, ਤੇਰੇ ਪਿੱਛੇ ਲੜਦੇ ਰਹੇ ਸਾਡੇ ਫੜ ਕੇ ਮੁੰਡੇ ਗੰਡਾਸੇ ਵੇ, ਅੱਠਾਂ ਵੋਟਾਂ ਵਿੱਚੋਂ ਸਾਡੀ ਇੱਕ ਗਈ ਨਾ ਪਾਸੇ ਵੇ, ਤੇਰੇ ਪਿੱਛੇ ਲੜਦੇ ਰਹੇ ਸਾਡੇ ਫੜ ਕੇ ਮੁੰਡੇ ਗੰਡਾਸੇ ਵੇ, ਵੋਟਾਂ ਦੇ ਵਿੱਚ ਸਿਰ ਪਾੜ ਗਿਆ ਸਾਡੇ ਰਿੰਪੀ ਦਾ, ਜਾਵੇ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ, ਦੱਸ ਦੇ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ। ਉਹ ਕਹਿ ਦਿੰਦਾ ਨੀ ਤੇਲ ਮਿੱਟੀ ਦਾ ਤੈਨੂੰ ਮਿਲਦਾ ਨਾਲੇ ਦਾਲ ਤੇ ਦਾਣੇ, ਤੇਲ ਮਿੱਟੀ ਦਾ ਤੈਨੂੰ ਮਿਲਦਾ ਨਾਲੇ ਦਾਲ ਤੇ ਦਾਣੇ, ਨੀ ਘਰ ਵਾਲਾ ਤੇਰਾ ਸੁੱਤਾ ਰਹਿੰਦਾ ਰੱਖ ਕੇ ਬਾਂਸ ਰਾਣੇ, ਘਰ ਵਾਲਾ ਤੇਰਾ ਸੁੱਤਾ ਰਹਿੰਦਾ ਰੱਖ ਕੇ ਬਾਂਸ ਰਾਣੇ, ਖਾ ਬਾਦਲ ਦੇ ਛੋਲੇ ਤੇਰਾ ਵੱਧ ਗਿਆ ਭਾਰ ਕੁੜੇ, ਖਾ ਬਾਦਲ ਦੇ ਛੋਲੇ ਨੀ ਤੇਰਾ ਵੱਧ ਗਿਆ ਭਾਰ ਕੁੜੇ, ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ, ਤੂੰ ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ। ਸਤਿ ਸ਼੍ਰੀ ਅਕਾਲ ਜੀ। 98-5,58,43 ਆਪਣਾ ਮੋਬਾਈਲ ਨੰਬਰ ਹੈ ਜੀ, 98-5,58,54,93। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਮੈਨੂੰ ਸੋਹਣੇ ਸੋਹਣੇ ਕਮੈਂਟ ਭੇਜ ਦਿਓ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।